लेटेस्ट अपडेट्स सब तो पहला देखने लई सब्सक्राइब करो चैनल पंजाब ते प्रेस करो बेल आइकन। जिन्हां लोकां ने पंजाब नूं तबाह कीता, जिन्हां लोकां ने पंजाब नूं दोनों हत्थां दे नाल लुट्टिया ते नाल कुट्टिया भी, मेरा दिल चाहुंदा मैं कि उन्हां लोकां दे खिलाफ इलेक्शन लड़ा। पर मैनू यह इनफॉर्मेशन आ रही कि बीबी हरसिमरत कौर भज रही है इत्थों। पर अगर हुण वो बरगाड़ी वाले इस बरगाड़ी दे मोर्चे नूं आधार बना के पॉलिटिक्स करना चाहुंदे, दैट इज़ नॉट फेयर। असीं उहदे इस हिस्से दे इस मोर्चे दा हिस्सा बिल्कुल नहीं गए। जदा अकालिया ने पहला पुलिस नूं अपनी निजी फौज की तरह वरत्या, उही काम किते ना किते गलती कैप्टन अमरिंदर सिंह जी करदे नजर आ। हंकारी बंदे ने सुखबीर वर्गे ते मजीठिया वर्गे, इन्हां नूं सज़ा मिलनी चाहीदी है। ये अपने आप नूं रब ते भगवान समझदे ने। हरसिमरत कौर दे हलका बठिंडा पहुंच के पार्टी वर्करां नाल मीटिंग कीती। इस मौके खैरा ने हरसिमरत कौर बादल वल इशारा करदिया बादल परिवार नूं आड़े हथी लैंदिया कहा कि जिन्हां ने पंजाब नूं लुट्टिया ते कुट्टिया, मैं उन्हां खिलाफ चोण लड़ना चाहुंदा। पर मैनू सुनन नूं मिलिया कि हरसिमरत कौर बादल इत्थों भज रही है, ओह कित्थों चोण लड़ेगी इह तां ओही दस सकदे ने। कैंडीडेट्स दा असीं चर्चा मशवरा अपनी पार्टी दे लोकां नाल, आम जनता दे नाल, आम राय करके असीं कंसेंसस करके जरूर फैसला करांगे। हुण असीं वी इक पार्टी दे डिसिप्लिन दे विच बजे होए आ, साडी इक वर्किंग कमेटी आ, सारा अप्रूवल लै के आउण वाले दिनां 'च असीं तुहानूं जरूर दस्सण दा उपराला करांगे। इहदे ते वी बहुत संजीदगी दे नाल राय मशवरा पार्टी दे अंदर चल रहा हैगा कि वो चाहते हैं कि तुसीं मेरा एम पी बनना मनोरथ घट आ, पर जो सिस्टम करप्ट लेगेसी आ, जिन्हां लोकां ने पंजाब नूं तबाह कीता, जिन्हां लोकां ने पंजाब नूं दोनों हत्थां दे नाल लुट्टिया ते नाल कुट्टिया भी, मेरा दिल चाहुंदा मैं कि उन्हां लोकां दे खिलाफ इलेक्शन लड़ा। पर मैनू यह इनफॉर्मेशन आ रही कि बीबी हरसिमरत कौर भज रही है इत्थों। वो कि सीट पर जा रही, वो ज़्यादा बेहतर दस सकते हैं। प्रोबेबली फिरोजपुर जाना चाहते हैं वो। सो ये सारा कुछ तुहानू ज़्यादा पता हो मेरे नालों, तो ये आने वाले दिनों में दसेगा। पर पहला वो तो इंश्योर कर लो कि वो बठिंडे लड़ रही है कि नहीं लड़ रही है, तो फिर मेरा तुहानू दस्या कि असी मशवरा राय। एक गल मैं तुहानू कहना चाहुंदा, मैं किसी वड्डे बंदे तो डर के नहीं भज्जण वाला। मैं सिर्फ ये चाहुंदा कि कंसेंसस बिल्ड करके सारयां दे नाल मशवरा करके पंजाब डेमोक्रेटिक अलायंस के पार्टनर्स नाल सहमति करके एक अच्छे तरीके दे नाल जड़ा है वो फैसला लिया जाए। मैं उस पड़ा दे विच बरगाड़ी मोर्चे से बोलदिया खैरा ने कहा कि असी उत्थे कोई पोलिटिकल गठजोड़ करन दे मकसद नाल नहीं गए, असी इंसाफ दी लड़ाई लड़न गए सी। जदों असी बरगाड़ी जांदे सी, असी बरगाड़ी उत्थे कोई पोलिटिकल गठजोड़ करन नहीं गए कदी वी। प्लीज़ लैट मी क्लैरिफाई वंस एंड फॉर ऑल, मेरा साडा मकसद सीगा कि जिहड़ी बेइंसाफी हुई आ, जिहड़े दो आदमी मारे गए ने, असी जस्टिस की लड़ाई लड़न जाते, असी इंसाफ की लड़ाई लड़न जाते। मैं उदों भी बहुत लोगों ने पूछा कि तुसी जी की अमृत छकन लगे हो, तुसी कोई पोलिटिकल काम ऐलान, तुसी अकाली दल बनाने लगे हो। मैं कहा नथिंग डूइंग, असी सिर्फ इंसाफ की लड़ाई लड़न जाते सी। और असी उत्थे कोई जिदा पहला क्या साडा कोई पोलिटिकल किसी ना नहीं सीगा। अनफॉर्चुनेटली जदों बरगाड़ी का मोर्चा बिना किसी सलाह मशवरे तो चुकया गया, ना किसी दस्या गया, महज सरकार दे वैदे दे उत्ते, दैट वॉज टोटली अनएक्सैप्टेबल, गलत गल हुई सी। असी उस वेले नहीं कंडेम किया क्योंकि धार्मिक मसला सीगा, असी लाउण वालियां च नहीं सीगे, इसलिए किसी लाउण वाले उहदे उत्ते कोई टिप्पणी करना नहीं सी बनता। पर अगर हुण वह बरगाड़ी वाले इस बरगाड़ी दे मोर्चे नूं आधार बना के पॉलिटिक्स करना चाहुंदे, दैट इज़ नॉट फेयर। असी उहदे इस हिस्से दे इस मोर्चे दा हिस्सा बिल्कुल नहीं गए। जिहड़े उन्होंने अपने उम्मीदवार ऐलाने ने, उन्होंने हर पोलीटल पार्टी को अपना अधिकार है, पर वो साढ़े पंजाब जमहूरी गठजोड़ का हिस्सा नहीं है। कैप्टन वालों नवे चुने गए डी जी पी दिनकर गुप्ता से बोलद्या कहा कि यह सब बदलाखोरी की नीति अपनाई गई है, होर कुछ नहीं। इस दाल ही उन्होंने जस्टिस रणजीत सिंह वालों सुखबीर बादल खिलाफ हाई कोर्ट जाने के पुछे सवाल से कहा कि हर एक नागरिक को अधिकार है कि जेकर कोई भी उन्होंने बेबुनियाद अपशब्द बोलता है तो अजिहा करना चाहिए।
ਖਹਿਰਾ ਨੇ ਸੁਖਬੀਰ ਬਾਦਲ ਤੇ ਮਜੀਠੀਆ ਦੇ ਤੰਜ ਕਰਦਿਆਂ ਉਸ ਨੂੰ ਹੰਕਾਰੀ ਬੰਦਾ ਦੱਸਿਆ। ਕਿਹਾ ਕਿ ਇਹ ਦੋਨੋਂ ਆਪਣੇ ਆਪ ਨੂੰ ਰੱਬ ਭਗਵਾਨ ਸਮਝਦੇ ਨੇ। ਮਜੀਠੀਆ ਵੱਲੋਂ ਬੁੱਧ ਸਿੰਘ ਦਾ ਕਰਜ਼ਾ ਮੁਆਫ ਕਰਨ ਤੇ ਵੀ ਚੁਟਕੀ ਲਈ। ਦੇਖੋ ਮੈਂ ਸਮਝਦਾ ਕਿ ਸੀਨੀਓਰਿਟੀ ਬਹੁਤ ਬੁਰੀ ਤਰ੍ਹਾਂ ਤੋੜੀ ਗਈ ਪੰਜਾਬ ਦੇ ਵਿੱਚ। ਬਹੁਤ ਸਾਰੇ DGP ਰੈਂਕ ਦੇ ਆਫਿਸਰਸ ਨੂੰ ਸੁਪਰਸੀਡ ਕਰਕੇ ਵਿਉਂਤਬੰਦੀ ਭਾਵਾਂ UPSC ਦਾ ਪੈਨਲ ਹੋਵੇ ਕੁਛ ਵੀ ਹੋਵੇ, ਪਰ ਸਾਡਾ ਇਹ ਮੰਨਣਾ ਵਾ ਕਿ ਇਹ ਹੈਂਡ ਪਿਕ ਹੋਇਆ ਆਫਿਸਰ ਮਿਸਟਰ ਦਿਨਕਰ ਗੁਪਤਾ, ਇਹ ਉਸੇ ਲੌਬੀ ਦਾ। ਦੇਖੋ ਪੁਲਿਸ ਵਿੱਚ ਲੌਬੀਜ਼ ਬਣੀਆਂ ਹੋਈਆਂ ਨੇ, ਅਨਫੋਰਚੁਨੇਟਲੀ ਇਹ ਸੁਰੇਸ਼ ਅਰੋੜਾ ਦੀ ਲੌਬੀ ਦਾ ਆਦਮੀ ਹੈ, ਕੈਪਟਨ ਅਮਰਿੰਦਰ ਸਿੰਘ ਦੀ ਲੌਬੀ ਦਾ ਆਦਮੀ ਹੈ, ਔਰ ਇਹਨੇ ਇਹਦੇ 'ਤੇ ਛੱਤਰ ਛਾਇਆ ਬਲੈਸਿੰਗ ਅਜੀਤ ਡੋਵਲ ਜਿਹੜੇ ਪ੍ਰਾਈਮ ਮਿਨਿਸਟਰ ਦੇ ਐਡਵਾਈਜ਼ਰ ਨੇ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ, ਇਹ ਉਹਨਾਂ ਦੀ ਛੱਤਰ ਛਾਇਆ ਵਾ। ਔਰ ਪਹਿਲੀ ਵਾਰ ਹੋਇਆ ਸੀ ਪੰਜਾਬ ਦੇ ਵਿੱਚ ਕਿ DGP ਸੁਰੇਸ਼ ਅਰੋੜਾ ਜਿਹੜਾ ਕਿ ਅਕਾਲੀਆਂ ਦਾ ਅਰੋੜਾ DGP ਸੀ, ਕੈਪਟਨ ਅਮਰਿੰਦਰ ਸਿੰਘ ਨੇ ਉਹੀ ਉਧਾਰਾ ਲੈ ਲਿਆ। ਨਾਲੇ ਤਾਂ ਕਹਿੰਦੇ ਸੀ ਕੈਪਟਨ ਸਾਹਿਬ ਕਿ ਪੰਜਾਬ ਦੀ ਪੁਲਿਸ ਕਾਂਗਰਸ ਦੇ ਵਰਕਰਾਂ 'ਤੇ ਬਦਲਾਖੋਰੀ ਕਰਦੀ ਹੈ, ਅਤੇ ਜੇ ਬਦਲਾਖੋਰੀ ਕਰਦੀ ਸੀ ਤਾਂ ਕੌਣ ਕਰਾਉਂਦਾ ਹੁੰਦਾ ਵਾ? DGP ਕਰਾਉਂਦਾ ਵਾ। ਅਗਰ ਸੁਖਬੀਰ ਬਾਦਲ ਹੁਕਮ ਦਿੰਦਾ ਤਾਂ ਉਹ DGP ਨੂੰ ਹੁਕਮ ਦਿੰਦਾ, ਤਾਂ ਉਹੀ DGP ਆਪਾਂ ਲੈ ਲਿਆ ਉਧਾਰਾ। ਉਧਾਰਾ ਹੀ ਨਹੀਂ ਲਿਆ ਆਪਾਂ, 3 ਐਕਸਟੈਂਸ਼ਨਾਂ ਦਿੱਤੀਆਂ ਕੈਪਟਨ ਸਾਹਿਬ ਨੇ ਉਹਨੂੰ DGP ਸੁਰੇਸ਼ ਅਰੋੜਾ ਨੂੰ, ਅਤੇ ਹੁਣ ਉਹਨਾਂ ਨੇ ਆਪਣਾ ਇੱਕ ਹੋਰ ਚਹੇਤਾ ਅਫਸਰ ਬਣਾ ਲਿਆ। ਉਹਦੇ 'ਚ ਹਰਟ ਹੋਏ ਨੇ ਪੁਲਿਸ ਆਫਿਸਰਸ, ਜਿਹਨਾਂ ਲੋਕਾਂ ਨੇ 25-25, 30-30, 35-35 ਸਾਲ ਨੌਕਰੀ ਕੀਤੀ ਆ, ਆਪਣੀ ਜ਼ਿੰਦਗੀ ਦਾ ਸਾਰਾ ਕਰੀਅਰ ਲਾਇਆ ਵਾ, ਉਹਨਾਂ ਨਾਲ ਬੇਇਨਸਾਫੀ ਹੋਈ ਆ। ਆਈ ਥਿੰਕ ਸਿਧਾਰਥ ਚੱਟੋਪਾਧਿਆ, ਮੁਹੰਮਦ ਮੁਸਤਫਾ ਅਤੇ ਇੱਕ ਹੋਰ ਅਫਸਰ, 3-4 ਸ਼ਾਇਦ ਹਰਦੀਪ ਢਿੱਲੋਂ, ਅਤੇ ਮੇਰੇ ਖਿਆਲ 2-3 ਹੋਰ, ਮੈਨੂੰ ਲੱਗਦਾ 5-6 IPS DGP ਰੈਂਕ ਦੇ ਅਫਸਰ ਸੁਪਰਸੀਡ ਕਰਕੇ ਇੱਕ ਜੂਨੀਅਰ ਅਫਸਰ ਨੂੰ ਉੱਥੇ ਲਾਇਆ ਗਿਆ ਵਾ, ਜਿਹੜਾ ਇਟ ਇਜ਼ ਅਨਕਾਲਡ ਫੋਰ। ਇੱਦਾਂ ਕੀ ਹੁੰਦਾ ਕਿ ਪੁਲਿਸ ਦਾ ਮਨੋਬਲ ਡਿੱਗਦਾ ਵਾ, ਮੁਰਾਲ ਗਿਰਦੀ ਆ ਪੁਲਿਸ ਦੀ, ਔਰ ਇਹਦੇ ਲਾਉਣ ਪਿੱਛੇ ਇਹ ਵੀ ਆ ਕਿ ਫਿਰ ਉਹੀ ਬਦਲਾਖੋਰੀ ਦੀ ਰਾਜਨੀਤੀ, ਪੁਲਿਸ ਦਾ ਦੁਰਉਪਯੋਗ। ਜਦੋਂ ਅਕਾਲੀਆਂ ਨੇ ਪਹਿਲਾਂ ਪੁਲਿਸ ਨੂੰ ਆਪਣੀ ਨਿੱਜੀ ਫੌਜ ਦੀ ਤਰ੍ਹਾਂ ਵਰਤਿਆ, ਉਹੀ ਕੰਮ ਕਿਤੇ ਨਾ ਕਿਤੇ ਗਲਤੀ ਕੈਪਟਨ ਅਮਰਿੰਦਰ ਸਿੰਘ ਜੀ ਕਰਦੇ ਨਾਲ। ਲੋਕ ਸਭਾ ਚੋਣਾਂ 'ਚ ਜਿੱਤ ਤੋਂ ਬਾਅਦ ਉੱਪਰਲੇ ਲੈਵਲ 'ਤੇ ਫਿਰ ਕਿਹਦੇ ਨਾਲ ਖੜੋਗੇ ਜੀ? ਜਿਵੇਂ ਰਣਜੀਤ ਸਿੰਘ ਬ੍ਰਹਮਪੁਰਾ ਜੀ ਮੋਦੀ ਦੇ ਬੋਲਦੇ ਆ, ਫਿਰ ਉੱਪਰਲੇ ਲੈਵਲ? ਨਹੀਂ, ਉਹ ਮੈਂ ਕੈਟੇਗੋਰੀਕਲੀ ਕਲੀਅਰ ਕਰ ਲੈਂਦੇ ਹੋ। ਮੈਂ ਉਹਨਾਂ ਨੂੰ ਪੁੱਛਿਆ ਸੀ ਬ੍ਰਹਮਪੁਰਾ ਸਾਹਿਬ ਨੂੰ ਕਿ ਆਪਾਂ ਗੱਠਜੋੜ ਦੇ ਵਿੱਚ ਹਲੇ ਕੋਈ ਇਸ ਤਰ੍ਹਾਂ ਦਾ ਨਿਰਣੇ ਨਹੀਂ ਲਿਆ ਜੀ, ਕਿਉਂਕਿ ਜਿਹੜਾ ਇਹ ਗੱਠਜੋੜ ਆ ਇਹ ਮੈਨੂੰ ਅੱਛੀ ਤਰ੍ਹਾਂ ਪਲੀਜ਼ ਇਹਨੂੰ ਸਮਝੋ, ਇਹ ਐਂਟੀ ਕਾਂਗਰਸ ਐਂਟੀ ਅਕਾਲੀ BJP ਗੱਠਜੋੜ ਆ, ਇਹ ਕੋਈ ਵਿੱਚ ਵਿਚਾਲੇ ਵਾਲਾ ਕੋਈ ਦੁਚਿੱਤੀ ਵਾਲਾ ਗੱਠਜੋੜ ਨਹੀਂ ਗਾ। ਬ੍ਰਹਮਪੁਰਾ ਸਾਹਿਬ ਨੇ ਇਹ ਕਿਹਾ ਕਿ ਮੈਨੂੰ ਪੱਤਰਕਾਰ ਨੇ ਪੁੱਛਿਆ ਕਿ ਰਾਹੁਲ ਗਾਂਧੀ ਅਤੇ ਮੋਦੀ 'ਚੋਂ ਤੁਹਾਨੂੰ ਕਿਹੜਾ ਲੱਗਦਾ ਵਾ ਬਿਹਤਰ ਪ੍ਰਾਈਮ ਮਿਨਿਸਟਰ? ਉਹ ਜਿੱਦਾਂ ਕਿਸੇ ਨੂੰ ਜੇ ਕਈ ਵਾਰ ਆਪਾਂ ਟਰੈਪ 'ਚ ਆ ਕੇ ਉਹ ਅੰਗਰੇਜ਼ੀ 'ਚ ਕਹਿੰਦੇ ਆ ਕਿ ਯੂ ਹੈਵ ਟੂ ਚੂਜ਼ ਬਿਟਵੀਨ ਦ ਡੈਵਲ ਐਂਡ ਦ ਡੀਪ ਸੀ, ਰਾਕਸ਼ਸ ਅਤੇ ਡੂੰਘਾ ਸਮੁੰਦਰ। ਮੈਨੂੰ ਲੱਗਦਾ ਉਹਨਾਂ ਨੇ ਘੱਟ ਵਾਲੇ ਨੂੰ ਚੁਣ ਕੇ ਕਹਿ ਦਿੱਤਾ। ਸਾਡਾ ਇਹ ਮੰਨਣਾ ਕਿ ਪੰਜਾਬ ਡੈਮੋਕਰੈਟਿਕ ਅਲਾਇੰਸ, ਅਸੀਂ ਨੈਸ਼ਨਲ ਲੈਵਲ ਦੀ ਬਹੁਜਨ ਸਮਾਜ ਪਾਰਟੀ ਦੇ ਨਾਲ ਅਲਾਇੰਸ ਵਿੱਚ ਜਾ ਰਹੇ ਹਾਂ। ਅਗਰ ਸਾਰਾ ਕੁਝ ਠੀਕ ਹੋ ਗਿਆ ਤਾਂ ਤੁਹਾਨੂੰ ਸਹੀ ਸਮੇਂ ਦੇ ਉੱਤੇ ਦੱਸਾਂਗੇ, ਪਰ ਇੱਕ ਗੱਲ ਸ਼ੋਰ ਸ਼ੋਟ ਆ ਕਿ ਵੀ ਆਰ ਅਗੇਂਸਟ ਦ ਕਾਂਗਰਸ ਐਂਡ ਵੀ ਆਰ ਅਗੇਂਸਟ ਅਕਾਲੀ ਦਲ ਐਂਡ BJP। ਸਰ, ਜਸਟਿਸ ਰਣਜੀਤ ਸਿੰਘ ਜੀ ਹਾਈਕੋਰਟ ਗਏ ਆ ਸੁਖਬੀਰ ਦੀ ਬੋਲੀ ਦੇ ਖਿਲਾਫ, ਜਿਵੇਂ ਉਹਨਾਂ ਨੇ ਕਾਫੀ ਉਹਨਾਂ ਦੇ ਖਿਲਾਫ ਭੱਦੀਆਂ ਟਿੱਪਣੀਆਂ ਕੀਤੀਆਂ ਅਤੇ ਉਸ ਇਸ਼ੂ ਨੂੰ ਲੈ ਕੇ ਉਸ 'ਤੇ? ਨਹੀਂ, ਮੈਂ ਤਾਂ ਸਮਝਦਾ ਕਿ ਹਰ ਨਾਗਰਿਕ ਦਾ ਅਧਿਕਾਰ ਆ ਕਿ ਕੱਲ੍ਹ ਨੂੰ ਕੋਈ ਸਾਡੇ ਖਿਲਾਫ ਬੇਬੁਨਿਆਦ ਗਾਲੀ ਗਲੋਚ ਕਰਨ ਔਰ ਇੱਕ ਰਿਟਾਇਰਡ ਜਸਟਿਸ ਦੇ ਖਿਲਾਫ ਅਪਸ਼ਬਦ ਬੋਲੇ ਜਾਣ, ਤਾਂ ਹੀ ਇਜ਼ ਵੈਲ ਵਿਦ ਇਨ ਹਿਸ ਰਾਈਟਸ ਟੂ ਅਪਰੋਚ ਦ ਲੀਗਲ ਫੋਰਮਸ। ਆਈ ਥਿੰਕ ਹੀ ਹੈਜ਼ ਫਾਈਲਡ ਅ ਕ੍ਰਿਮੀਨਲ ਕੰਪਲੇਂਟ, ਜਸਟੀਫਾਈਡ ਨੇ, ਔਰ ਮੈਂ ਸਮਝਦਾ ਕਿ ਇੱਦਾਂ ਦੇ ਜਿਹੜੇ ਹੰਕਾਰੀ ਬੰਦੇ ਨੇ ਸੁਖਬੀਰ ਵਰਗੇ ਅਤੇ ਮਜੀਠੀਆ ਵਰਗੇ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਇਹ ਆਪਣੇ ਆਪ ਨੂੰ ਰੱਬ ਅਤੇ ਭਗਵਾਨ ਸਮਝਦੇ ਨੇ, ਇਸ ਲਈ ਇਹਨਾਂ ਨੂੰ ਸਜ਼ਾ ਅਵਸ਼ ਮਿਲਣੀ ਚਾਹੀਦੀ। ਠੀਕ ਹੈ ਜੀ, ਹੋਰ ਪੁੱਛ ਲਓ, ਸੁਣ ਲਓ, ਮੈਂ ਤਾਂ ਹੈਗਾ ਤੁਹਾਡੇ ਕੋਲ। ਸਰ, ਇੱਕ ਮਜੀਠੀਆ ਸਾਹਿਬ ਗੱਲ ਕੀਤੀ ਹੈ ਜੀ, ਮੰਤਰੀ ਬਾਦਲ ਬਾਰੇ ਕੁਛ ਦੋ ਸ਼ਬਦ, ਤੁਹਾਡਾ ਕੀ ਨਜ਼ਰੀਆ ਉਹਨਾਂ ਬਾਰੇ? ਸਭ ਤੋਂ ਪਹਿਲਾਂ ਤਾਂ ਜਿਹੜਾ ਥਰਮਲ ਦਾ ਧੂੰਆਂ ਸੀ ਉਹ ਕਿੱਥੇ ਗਿਆ, ਸਮਝਾਓ ਜ਼ਰਾ ਮੈਨੂੰ। ਥਰਮਲ ਪਲਾਂਟ 'ਚੋਂ ਇੱਥੇ ਲੋਕਾਂ ਦੀ ਹਾਜ਼ਰੀ ਜਾਣ ਕੇ ਕਹਿ ਕੇ ਕਹਿੰਦੇ ਮਿਸਟਰ ਬਾਦਲ ਕਿ ਥਰਮਲ ਪਲਾਂਟ 'ਚੋਂ ਮੇਰਾ ਵਾਅਦਾ ਕਿ ਮੈਂ ਧੂੰਆਂ ਚਾਲੂ ਕਰੂੰਗਾ, ਉਹ ਧੂੰਆਂ 2 ਸਾਲਾਂ 'ਚ ਤਾਂ ਚਾਲੂ ਹੋਇਆ ਨਹੀਂ ਗਾ। ਇਸ ਤਰ੍ਹਾਂ ਦੇ ਲੀਡਰ ਨੂੰ ਆਪਾਂ ਕੀ ਕਹਿੰਦੇ ਹਾਂ, ਜਿਹੜੇ ਝੂਠੀਆਂ ਸਹੁੰਆਂ ਖਾਂਦੇ ਨੇ ਗੁਟਕਾ ਸਾਹਿਬ ਨੂੰ ਫੜ ਕੇ? ਆਏ ਪੁੱਟ ਮਨਪ੍ਰੀਤ ਬਾਦਲ ਇਨ ਦਾ ਸੇਮ ਕੈਟੇਗਰੀ, ਹੀ ਹੈਜ਼ ਨੋਟ ਬੀਨ ਏਬਲ ਟੂ ਓਨਰ ਹਿਸ ਕਮਿਟਮੈਂਟਸ ਇਨ ਸੋ ਫਾਰ। ਜਿਹੜਾ ਬਠਿੰਡਾ ਅਤੇ ਉਹਦੇ ਬਾਰੇ ਕੰਸਰਨ ਨੇ, ਮੈਨੂੰ ਉਹ ਵਿਜਿਟ ਕਰਾਇਆ ਸੀਗਾ ਜਿਹੜਾ ਕਚਰਾ ਪਲਾਂਟ ਆ, ਕਿੰਨੀ ਗੰਦਗੀ ਆ,
ਕਿੰਨਾ ਇੱਕ ਆਬਾਦੀ ਦੇ ਵਿੱਚ ਐਡਾ ਭੈੜਾ ਇੱਕ ਪ੍ਰੋਜੈਕਟ ਹੈ ਅਤੇ ਆਪਾਂ ਵਾਅਦਾ ਕੀਤਾ ਵੋਟਾਂ ਦੀ ਖਾਤਰ ਕਿ ਅਸੀਂ ਬੰਦ ਕਰਵਾ ਦਿਆਂਗੇ ਅਤੇ ਉਹਦੇ ਵਿੱਚ ਵੀ ਕੋਈ ਕਮਿਟਮੈਂਟ ਪੂਰੀ ਨਹੀਂ ਹੋਈ। ਲਾਈਕਵਾਈਜ਼ ਬਹੁਤ ਸਾਰੇ ਇਲੈਕਸ਼ਨ ਪ੍ਰੋਮਿਸਿਸ ਜੋ ਕਿ ਮੈਂ ਕਿਹਾ ਮੈਨੀਫੈਸਟੋ ਵੀ ਮਨਪ੍ਰੀਤ ਸਿੰਘ ਨੇ ਬਣਾਇਆ ਸੀ, ਹੁਣ ਡੈਟ ਵੇਵਰ ਵੀ ਝੂਠਾ ਵਾਅਦਾ ਵਾ। ਡੈਟ ਵੇਵਰ ਵਿੱਚ ਬਹੁਤ ਜ਼ਿਆਦਾ ਉਣਤਾਈਆਂ ਆਈਆਂ ਨੇ, ਮੈਂ ਪਹਿਲਾਂ ਤੁਹਾਨੂੰ ਜ਼ਿਕਰ ਕਰ ਦਿੱਤਾ ਵਾ, ਗਰੀਬਾਂ ਨੂੰ ਨਹੀਂ ਪਹੁੰਚ ਰਿਹਾ ਉਹ ਫਾਇਦਾ, ਅਨਇੰਪਲੋਇਮੈਂਟ ਦਾ ਅਲਾਊਂਸ ਦਿੱਤਾ ਕਿਸੇ ਨੇ, 2500 ਰੁਪਇਆ ਪੈਨਸ਼ਨ ਦਿੱਤੀ ਕਿਸੇ ਨੇ। ਇਹ ਆਰਕੀਟੈਕਟ ਸੀ ਇਹਦੇ ਕਾਂਗਰਸ ਦੇ ਇਲੈਕਸ਼ਨ ਮੈਨੀਫੈਸਟੋ ਦੇ। ਸੋ ਆਈ ਐਂਡ ਹੀ ਹੈਜ਼ ਰਿਮੇਨਡ ਫਾਈਨੈਂਸ ਮਿਨਿਸਟਰ ਫੋਰ 3-4 ਟਰਮਸ। ਐਟਲੀਸਟ ਅਨਾੜੀ ਬੰਦੇ ਨੂੰ ਨਹੀਂ ਪਤਾ ਕਿ ਅਸੀਂ ਪੂਰੇ ਨਹੀਂ ਕਰ ਸਕਦੇ ਵਾਅਦੇ ਕਿਉਂਕਿ ਸਾਡੇ ਕੋਲ ਖਜ਼ਾਨਾ ਖਾਲੀ ਆ, ਪਰ ਇਹ ਮਨਪ੍ਰੀਤ ਸਿੰਘ ਬਾਦਲ ਨੂੰ ਪਤਾ ਹੁੰਦਿਆਂ ਹੋਇਆਂ ਉਹਨਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ ਧੋਖਾਧੜੀ ਕੀਤੀ ਅਤੇ ਗਲਤ ਵਾਅਦੇ ਕੀਤੇ। ਅਮਰਿੰਦਰ ਸਿੰਘ ਦੇ ਵਾਅਦੇ ਕੋਈ ਪੂਰੇ ਨਹੀਂ ਹੋਏ, ਹਰ ਘਰ ਨੌਕਰੀ ਇਜ਼ ਅ ਫਲੋਪ ਸ਼ੋ, ਸਾਰੀਆਂ ਸਰਕਾਰੀ ਨੌਕਰੀਆਂ ਖਾਲੀ ਪਈਆਂ ਨੇ, ਟੀਚਰਸ, ਡਾਕਟਰਸ, ਪਟਵਾਰੀ, ਐਗਰੀਕਲਚਰ ਇੰਸਪੈਕਟਰ, ਵੈਟਨਰੀ ਇੰਸਪੈਕਟਰ, ਕਲਰਕਸ, ਤਹਿਸੀਲਦਾਰ, ਪਰ ਉਹ ਕਹਿੰਦੇ ਅਸੀਂ ਹਰ ਘਰ ਨੌਕਰੀ ਦੇ ਦਿੱਤੀ ਆ, ਕੋਈ 4-5 ਲੱਖ ਨੌਕਰੀ ਕਢਾਈ ਜਾਂਦੇ ਨੇ ਜਿਹੜੀ ਕਿ ਆਊਟਸੋਰਸ ਨੌਕਰੀ ਆ, ਜਿਹੜੀ ਪ੍ਰਾਈਵੇਟ ਸੈਕਟਰ 'ਚ ਨੌਕਰੀ ਆ। ਇੱਕ ਮੈਂ ਨੌਜਵਾਨ ਦਾ ਬਿਆਨ ਪੜਿਆ, ਕਹਿੰਦਾ ਜੀ ਮੈਂ ਗ੍ਰੈਜੂਏਟ ਹਾਂ, ਮੈਨੂੰ ਇਸ ਰੁਜ਼ਗਾਰ ਮੇਲੇ ਦੇ ਵਿੱਚ ਗੁਜਰਾਤ ਵਿੱਚ ਸਿਕਿਉਰਿਟੀ ਗਾਰਡ ਦੀ 12000 ਰੁਪਏ ਦੀ ਨੌਕਰੀ ਦਿੱਤੀ ਹੈ, ਕੀ ਇਹ ਨੌਕਰੀ ਹੈ ਅਮਰਿੰਦਰ ਸਿੰਘ ਜੀ? ਸੋ ਇਹ ਸਾਰੇ ਝੂਠੇ ਵਾਅਦੇ ਨੇ, ਤਾਂ ਮੈਨੂੰ ਲੱਗਦਾ ਕਿ ਉਹ ਇੱਕੋ ਹੀ ਕੈਟੇਗਰੀ 'ਚ ਦੇ। ਖਹਿਰਾ ਵੱਲੋਂ ਹਰਸਿਮਰਤ ਬਾਦਲ ਦੇ ਖਿਲਾਫ਼ ਚੋਣ ਲੜਨ ਦੇ ਪੂਰੇ ਸੰਕੇਤ ਦਿੱਤੇ ਗਏ ਨੇ, ਪਰ ਇਸ 'ਤੇ ਹਰਸਿਮਰਤ ਕੌਰ ਬਾਦਲ ਦਾ ਕੀ ਜਵਾਬ ਹੋਵੇਗਾ ਅਤੇ ਉਹ ਕਿੱਥੋਂ ਚੋਣ ਲੜਨਗੇ ਇਹ ਦੇਖਣਾ ਬਾਕੀ ਹੈ। ਬਠਿੰਡਾ ਤੋਂ ਵਿਨੋਦ ਬਾਂਸਲ ਦੀ ਰਿਪੋਰਟ, ਚੈਨਲ ਪੰਜਾਬ। ਸਾਡੀ ਲੇਟੈਸਟ ਖਬਰ ਨੂੰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਪੰਜਾਬ ਨੂੰ ਕਰੋ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਲਈ ਦਬਾਓ ਬੈਲ ਦਾ ਬਟਨ। ਇਟਸ ਕੂਲ ਟੂ ਬੀ ਪੰਜਾਬੀ।